ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਫਿਰ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਜਿਵੇਂ ਆਪਾਂ ਨੂੰ ਸਭ ਨੂੰ ਪਤਾ ਵੀ ਅੱਗੇ ਸਰਦੀ ਦਾ ਮੌਸਮ ਸ਼ੁਰੂ ਹੋਣ ਜਾ ਰਿਹਾ ਹੈ। ਇਸ ਮੌਸਮ ਵਿੱਚ ਪਤਾ ਹੈ ਵੀ ਖੰਘ, ਖਾਂਸੀ, ਜ਼ੁਕਾਮ, ਰੇਸ਼ਾ, ਬਲਗਮ ਤਕਰੀਬਨ ਹਰ ਇੱਕ ਨੂੰ ਹੋਣ ਦੀ ਸੰਭਾਵਨਾ ਬਣੀ ਰਹਿੰਦੀ ਹੈ। ਖਾਸ ਕਰਕੇ ਬੱਚਿਆਂ ਅਤੇ ਬਜ਼ੁਰਗਾਂ ਨੂੰ ਬਹੁਤ ਪ੍ਰੋਬਲਮ ਜਲਦੀ ਆ ਜਾਂਦੀ ਹੈ, ਕਿਉਂਕਿ ਅੱਜ ਕੱਲ੍ਹ ਖਾਣਾ ਪੀਣਾ ਥੋੜ੍ਹਾ ਜਿਹਾ ਉੱਦਾਂ ਦਾ ਆਪਾਂ ਠੰਡਾ ਖਾ ਲੈਂਦੇ ਹਾਂ, ਜਾਂ ਬੱਚੇ ਨੂੰ ਕੋਲਡ ਡਰਿੰਕ, ਆਈਸਕ੍ਰੀਮ, ਜਾਂ ਪੈਲਸ ਵਿੱਚ ਕਿਤੇ ਮੈਰਿਜ 'ਤੇ ਗਏ, ਵਿਆਹ 'ਤੇ ਫੰਕਸ਼ਨ ਕੋਈ, ਉੱਥੇ ਤਲੀਆਂ ਚੀਜ਼ਾਂ ਦੇ ਨਾਲ ਠੰਡੀ ਚੀਜ਼ ਖਾਧੀ ਜਾਂਦੀ ਹੈ। ਹਰ ਇੱਕ ਨੂੰ ਸਮੱਸਿਆ ਇੱਦਾਂ ਦੀ ਹੋ ਸਕਦੀ ਹੈ। ਇਹਦੇ ਵਾਸਤੇ ਇੱਕ ਬਹੁਤ ਹੀ ਕਾਰਗਰ ਅਤੇ ਅਜਮਾਇਆ ਹੋਇਆ ਨੁਸਖਾ ਜਿਹੜਾ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ, ਤੁਸੀਂ ਸਾਰੇ ਨੋਟ ਕਰ ਸਕਦੇ ਹੋ। ਇਹ ਸਾਰੀਆਂ ਚੀਜ਼ਾਂ ਜੋ ਦੱਸਣੀਆਂ ਨਾ, ਇਹ ਤਕਰੀਬਨ ਪੰਸਾਰੀ ਜਾਂ ਕਰਿਆਨੇ ਦੀ ਦੁਕਾਨ ਤੋਂ ਆਮ ਮਿਲ ਜਾਂਦੀਆਂ। ਬਾਕੀ ਆਪਣੇ ਤਕਰੀਬਨ ਰਸੋਈ ਵਿੱਚ, ਘਰਾਂ ਵਿੱਚ ਵੀ ਹੁੰਦੀਆਂ ਤਕਰੀਬਨ, ਨਹੀਂ ਤਾਂ ਤੁਸੀਂ ਮੁੱਲ ਖਰੀਦ ਸਕਦੇ ਹੋ। ਇਸ ਦੇ ਵਿੱਚ 5 ਆਪਾਂ ਚੀਜ਼ਾਂ ਲੈਣੀਆਂ। 10 ਗ੍ਰਾਮ ਕਾਲੀ ਮਿਰਚ, 10 ਗ੍ਰਾਮ ਲੈਣੀ ਆਪਾਂ ਮਗਾਂ, 20 ਗ੍ਰਾਮ ਮੁਲੱਠੀ, 20 ਗ੍ਰਾਮ ਸੁੰਡ ਜਿਹਨੂੰ ਸੁੱਕਾ ਹੋਇਆ ਅਦਰਕ ਕਹਿੰਦੇ ਆ, ਅਤੇ 50 ਗ੍ਰਾਮ ਸੌਂਫ। ਇਹ ਸਾਰੀਆਂ ਚੀਜ਼ਾਂ ਨੂੰ ਬਿਲਕੁਲ ਬਰੀਕ ਪਾਊਡਰ ਬਣਾ ਲੈਣਾ, ਠੀਕ ਹੈ ਜੀ। ਮੁੜ ਕੇ ਇਸ ਪਾਊਡਰ ਦੇ ਵਿੱਚ ਸ਼ਹਿਦ ਪਾਉਣਾ। ਆਪਾਂ ਸ਼ਹਿਦ ਥੋੜ੍ਹਾ ਥੋੜ੍ਹਾ ਮਿਕਸ ਕਰਦੇ ਜਾਓ, ਜਿੱਦਾਂ ਚਟਨੀ ਵਾਂਗ ਬਣ ਗਿਆ ਨਾ, ਅਵਲੇ ਜਿਹਨੂੰ ਕਹਿੰਦੇ ਆ, ਉੱਦਾਂ ਬਣਾ ਕੇ ਰੱਖ ਲੈਣਾ। ਬਸ ਬਾਅਦ ਵਿੱਚ ਹੁਣ ਇਹਦੀ ਖੁਰਾਕ ਲੈਣਾ ਕਿਵੇਂ, ਇਹ ਵੀ ਸਮਝ ਲਓ। ਇਹ ਆਪਾਂ ਛੋਟੇ ਬੱਚਿਆਂ ਨੂੰ 2 ਜਾਂ 3 ਗ੍ਰਾਮ ਚਟਾ ਸਕਦੇ ਹਾਂ। ਦਿਹਾੜੀ 2 ਵਾਰੀ ਦੇ ਲਓ, ਜ਼ਿਆਦਾ ਸਮੱਸਿਆ 3 ਵਾਰੀ ਦੇ ਲਓ। ਜੇ ਉਸ ਤੋਂ ਵੱਡੇ ਬੱਚੇ ਆ 7, 8, 10 ਸਾਲ ਦੇ, ਉਹਨਾਂ ਨੂੰ ਤੁਸੀਂ 6-7 ਗ੍ਰਾਮ ਦੇ ਸਕਦੇ ਹੋ। ਜਿਹੜੇ ਆਮ ਆਦਮੀ ਹੈ ਉਹਨਾਂ ਵਾਸਤੇ ਘੱਟੋ ਘੱਟ ਅੱਧਾ ਚਮਚਾ ਇੱਕ ਟਾਈਮ ਚੱਟ ਸਕਦੇ ਹੋ। ਅਤੇ ਉੱਪਰ ਦੀ ਜੇ ਬਲਗਮ ਹੈ ਤਾਂ ਚਾਹ ਵਗੈਰਾ ਪੀ ਲਓ। ਜੇ ਸੁੱਕੀ ਖੰਘ ਹੈ ਫਿਰ ਤੁਸੀਂ ਗਰਮ ਦੁੱਧ ਵੀ ਪੀ ਸਕਦੇ ਹੋ। ਇਹਦੇ ਨਾਲ ਬਹੁਤ ਛੇਤੀ ਆਰਾਮ ਆਊਗਾ। ਬਾਕੀ ਤਲੀਆਂ ਚੀਜ਼ਾਂ ਤੋਂ ਪਰਹੇਜ਼ ਰੱਖੋ, ਠੰਡੀਆਂ ਚੀਜ਼ਾਂ ਤੋਂ ਥੋੜ੍ਹਾ ਪਰਹੇਜ਼ ਰੱਖੋ। ਬਾਕੀ ਬਹੁਤ ਜਲਦੀ ਅਜਮਾਇਆ ਹੋਇਆ ਨੁਸਖਾ ਹੈ। ਮਤਲਬ ਬਾਕੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਅੱਗੇ ਤੋਂ ਅੱਗੇ ਇਸ ਵੀਡੀਓ ਨੂੰ ਸ਼ੇਅਰ ਕਰੋ, ਤਾਂ ਜੋ ਆਪਣੇ ਜਿੰਨੇ ਜਾਣਕਾਰ ਹੈ, ਰਿਸ਼ਤੇਦਾਰ, ਦੋਸਤ ਮਿੱਤਰ, ਸਭ ਇਹ ਨੁਸਖੇ ਦਾ ਮਤਲਬ ਲਾਭ ਲੈ ਸਕਣ।